ਦੂਸਰੇ ਗਜ਼ਲ ਦੇ ਕੁਝ ਸ਼ੇਰ ਹਾਜ਼ਰ ਨੇ ਕਿ ਸਾਡੇ ਪਿੰਡ ਦੀ ਹਰ ਇੱਕ ਮਾਂ ਸੀ ਬਿਲਕੁਲ ਮੇਰੀ ਮਾਂ ਦੇ ਵਰਗੀ ਜਿਉਂ ਹਰ ਬੋੜ ਦੀ ਛਾਂ ਹੁੰਦੀ ਹੈ ਸੰਗਣੀ ਛਤਰੀ ਛਾਂ ਦੇ ਵਰਗੀ ਚੁੱਪ-ਚੁਪੀ ਤੇ ਪਰਵਗ ਦੇ ਦਰਿਆ ਦੇ ਵਾਂਗ ਨਿਰੰਤਰ ਵਹਿੰਦੀ ਪਾਕ ਪਵਿੱਤਰ ਅੰਮ੍ਰਿਤ ਦੀ ਘੁੱਟ ਨਾ ਵਿਜਸਤਿ ਹਾਂ ਦੇ ਵਰਗੀ ਮਾਂ ਦੇ ਦਿੱਤੇ ਸਬਕ ਸਹਾਰੇ ਧਰਤੀ ਅੰਬਰ ਚੰਨ ਸਿਤਾਰੇ ਵੱਡੀ ਸਾਰੀ ਬੁੱਕਲ ਮਾਣਾ ਪਾਕ ਪਵਿੱਤਰ ਥਾਂ ਦੇ ਵਰਗੇ ਟਿਪ ਟਿਪ ਚੁੰਦੇ ਘਰ ਚੋਂ ਜਿੱਥੋਂ ਤੁਰਿਆ ਦੇਸ਼ ਵਿਦੇਸ਼ ਵੀ ਗਾਇਆ ਸ਼ਾਮ ਸਵੇਰ ਕਿਤੇ ਨਾ ਡਿੱਠੀ ਰੌਣਕ ਉਸ ਗਰਾਹ ਦੇ ਵਰਗੇ ਚੌਂਕੇ ਅੰਦਰ ਚੁੱਲ੍ਹੇ ਅੱਗੇ ਚੌਂਕੇ ਅੰਦਰ ਚੁੱਲ੍ਹੇ ਅੱਗੇ ਚੁੰਗਿਆਂ ਵਾਲੀ ਮਿੱਸੀ ਰੋਟੀ ਮੱਖਣ ਪਿੰਨਾ ਉੱਪਰ ਧਰਦੇ ਮਮਤਾ ਰੱਬ ਦੇ ਨਾਂ ਦੇ ਵਰਗੀ ਬਾਹਲ ਉਮਰ ਦੀ ਰੰਗਲੀ ਲੀਲਾ ਮੋਹਵੰਤੀ ਜਲ ਧਾਰ ਜਹੀ ਸੀ ਲਹਿਰ ਲਹਿਰ ਪਾਣੀ ਤੇ ਵਗਦੀ ਸੁੱਕ ਗਈ ਨਦੀ ਚਨਾ ਦੇ ਵਰਗੀ ਗੁੰਮ ਗਵਾਚ ਗਏ ਨਿਹਾਨੀ ਧਰਤੀ ਪੀਗੇ ਜੀਕੂ ਪਾਣੀ ਗੁੰਬਚੋਂ ਆਵਾਜ਼ ਨਾ ਪਰਤੇ ਜ਼ਿੰਦਗੀ ਸੁੰਨ ਸਰਾ ਦੇ ਵਰਗੀ ਸਾਡੇ ਪਿੰਡ ਦੀ ਹਰ ਇੱਕ ਮਾਂ ਸੀ ਬਿਲਕੁਲ ਮੇਰੀ ਮਾਂ ਦੇ ਵਰਗੀ ਜੋ ਹਰ ਬੋੜ ਦਿਸ਼ਾ ਹੁੰਦੀ ਹੈ ਸੰਗਣੀ ਛਤਰੀ ਛਾਂ ਦੇ ਵਰਗੀ ਚੌਂਕੇ ਅੰਦਰ ਚੁੱਲ੍ਹੇ ਅੱਗੇ ਚੁੰਗਿਆਂ ਵਾਲੀ ਮਿੱਸੀ ਰੋਟੀ ਮੱਖਣ ਪਿੰਨਾ ਉੱਪਰ ਧਰਦੀ ਮਮਤਾ ਰੱਬ ਦੇ ਨਾਮ ਦੀ ਵਰਗੀ ਸਾਡੇ ਪਿੰਡ ਦੀ ਹਰ ਇੱਕ ਮਾਂ ਸੀ ਬਿਲਕੁਲ ਮੇਰੀ ਮਾਂ ਦੇ ਵਰਗੀ ਧੰਨਵਾਦ ਤੁਹਾਡਾ ਆਪਣਾ ਗੁਰਪ੍ਰਭਜਨ ਕੇਰ